अज आपां अपनी दसवीं जमात की जिहड़ी अपनी पोएम आ डैथ द लैवल वो पढ़ांगे। सब तो पहला तो इहदे टाइटल का मतलब ही देखते हैं आपां। डैथ मतलब हुंदा मौत, लैवलर मतलब हुंदा जो किसी चीज़ नूं लैवल कर दे, किसी चीज़ नूं बराबर कर दे। तां फिर अपना सिरलेख बनिया मौत सब नूं बराबर करन वाली। अगे आपां सारा कुछ अपनी कविता च पढ़ांगे। शुरू करदे हां। द आइडिया कन्वेड बाय द पोएट इन दिस पोएम इज दैट डैथ इज़ अ ग्रेट लैवलर। कहिंदे इस कविता च कवि ने जिहड़ा विचार दस्या है, विचार पेश कीता है, वो ये है कि जिहड़ी मौत है वो एक महान लैवलर आ। लैवलर मतलब भी वो सब नूं बराबर करन वाली आ, वो सब नूं बराबर कर दिंदी आ। एंड इट डज़ नॉट हैव एनी प्रेजडिस फॉर और अगेंस्ट अ किंग और अ पॉपर। कहिंदे ये पक्षपात भी नहीं करदी। प्रेजडिस मतलब हुंदा पक्षपात, ते पॉपर मतलब हुंदा भिखारी। हुण कवि कहिंदा जिहड़ी मौत है वो कदे भी पक्षपात नहीं करदी, चाहे तो बंदा राजा होवे चाहे भिखारी होवे, द माइटी और द वीक, चाहे कहिंदे ताकतवर होवे चाहे कमजोर होवे, द रिच और द पुअर, चाहे अमीर होवे चाहे गरीब होवे। इन्हां चों कोई भी आ जाए मौत कदे भी पक्षपात नहीं करदी। मौत ये नहीं देखती भी बंदा राजा कि भिखारी आ, मौत सारयां नूं बराबर ही समझदी आ। ऑल बो बिफोर डैथ्स पावर। बो मतलब हुंदा झुकना। सारे कहिंदे मौत दी जिहड़ी ताकत आ उहदे अगे झुकदे ने। एवरी वन हैज़ टू यील्ड एंड सबमिट बिफोर द माइट ऑफ डैथ। कहिंदे हर एक नूं मौत दी ताकत दे अगे झुकना पैंदा है, अपने हथ खड़े करने पैंदे ने। हैंस मैन शुड नॉट बी प्राउड ऑफ हिज ग्रेट डीड्स। कहिंदे इस करके मनुख नूं अपने महान कम्मां दा, अपने कीते हुए महान कम्मां दा हंकार नहीं करना चाहिदा। हुण आपां कविता शुरू करदे हां। द ग्लोरीज ऑफ आर ब्लड एंड स्टेट। कहिंदे जिहड़ी साडे खून दी चमक है, साडे खून दी शान है। एंड स्टेट, स्टेट मतलब इत्थे हालात। कहिंदे जिहड़ी साडे खून दी, साडे हालातां दी शान है। आर शैडोज, कहिंदे इह तां इक परछाई है। नॉट सबसटेंशियल थिंग्स, ये कहिंदे सदा रहण वालियां नहीं हन। देयर इज़ नो आर्मर अगेंस्ट फेट। फेट मतलब हुंदा होनी, आर्मर मतलब हुंदा कवच। जिहड़ी चीज़ सानू किसे हथियार तो बचाउंदी आ उहनू असीं आर्मर कह दिंदे आ, भी तां कि किसे हथियार दा साडे ते कोई असर ना होवे। हुण कवि कहिंदा अजिहा कोई कवच नहीं जिहड़ा होनी नूं टाल सके जां होनी दे विरुद्ध खड़ा हो के सानू बचा सके। डैथ लेज हिज आईसी हैंड ऑन किंग्स। कहिंदे मौत दा हथ तां राजयां तक भी पहुँच जांदा, मौत तां राजयां नूं भी आ जांदी आ, भाव राजे भी इक दिन मर जांदे ने। सैप्टर एंड क्राउन। सैप्टर मतलब हुंदा, तुसीं देखिया हू राजयां दे हथ च इक खूंडी जी, इक सोटी जी फड़ी हुंदी आ, ਉਹ ਇੱਕ ਸ਼ਾਹੀ ਸੋਟੀ ਜੀ ਹੁੰਦੀ ਆ, ਉਹਨੂੰ ਕਹਿੰਦੇ ਹੁੰਦੇ ਨੇ ਸੈਪਟਰ। ਉਹ ਰਾਜਿਆਂ ਕੋਲ, ਰਾਣੀ ਕੋਲ, ਜਾਂ ਹੋਰ ਤੁਸੀਂ ਫਿਲਮਾਂ 'ਚ ਦੇਖਿਆ ਹੋਊਗਾ ਰਾਜਕੁਮਾਰ ਹੁੰਦੇ, ਉਹਨਾਂ ਦੇ ਹੱਥ 'ਚ ਫੜੀ ਹੁੰਦੀ ਆ ਉਹ। ਕਰਾਊਨ ਹੁੰਦਾ ਤਾਜ, ਜਿਹੜਾ ਉਹਨਾਂ ਦੇ ਸਿਰ 'ਤੇ ਪਾਇਆ ਹੋਇਆ ਹੁੰਦਾ ਰਾਜਿਆਂ ਦੇ, ਉਹ ਹੁੰਦਾ ਕਰਾਊਨ। ਮਸਟ ਟੰਬਲ ਡਾਊਨ, ਟੰਬਲ ਡਾਊਨ ਮਤਲਬ ਹੁੰਦਾ ਡਿੱਗ ਪੈਣਾ। ਕਹਿੰਦੇ ਜਿਹੜੀ ਰਾਜਿਆਂ ਦੀ ਉਹ ਸੋਟੀ ਆ ਅਤੇ ਉਹਨਾਂ ਦਾ ਤਾਜ ਆ, ਕਹਿੰਦੇ ਉਹਨੂੰ ਵੀ ਡਿੱਗਣਾ ਹੀ ਪੈਣਾ। ਐਂਡ ਇਨ ਦਾ ਡਸਟ ਬੀ ਈਕੁਅਲ ਮੇਡ, ਅਤੇ ਕਹਿੰਦੇ ਮਿੱਟੀ 'ਚ ਮਿਲ ਜੂਗਾ, ਮਿੱਟੀ 'ਚ ਆ ਕੇ ਬਰਾਬਰ ਹੋ ਜੂਗਾ। ਕਿਹਦੇ ਬਰਾਬਰ ਹੋ ਜੂਗਾ? ਵਿਦ ਦਾ ਪੂਅਰ ਕਰੁਕਡ ਸਾਈਥ ਐਂਡ ਸਪੇਡ। ਸਾਈਥ ਹੁੰਦਾ ਦਾਤੀ, ਕਰੁਕਡ ਮਤਲਬ ਹੁੰਦਾ ਕੋਈ ਵਿੰਗੀ ਚੀਜ਼ ਜਾਂ ਕੋਈ ਮੁੜੀ ਹੋਈ ਚੀਜ਼। ਹੁਣ ਆਪਾਂ ਨੂੰ ਪਤਾ ਦਾਤੀ ਵਿੰਗੀ ਹੁੰਦੀ ਆ, ਮੁੜੀ ਹੋਈ ਹੁੰਦੀ ਆ। ਐਂਡ ਸਪੇਡ, ਸਪੇਡ ਮਤਲਬ ਹੁੰਦਾ ਕਹੀ। ਹੁਣ ਜਿਹੜੀਆਂ ਇਹ ਲਾਈਨਸ ਨੇ ਇਹਨਾਂ ਦਾ ਸ਼ਬਦ ਅਰਥ ਕੀ ਹੋਇਆ? ਪਹਿਲਾਂ ਦਾ ਇਹਨਾਂ ਦਾ ਸ਼ਬਦ ਅਰਥ ਹੋਇਆ
ਵੀ ਜਿਹੜੇ ਰਾਜਿਆਂ ਦੀਆਂ ਉਹ ਛੜੀਆਂ ਹੁੰਦੀਆਂ ਸੋਟੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਤਾਜ ਹੁੰਦੇ ਨੇ ਉਹ ਇੱਕ ਦਿਨ ਮਿੱਟੀ 'ਚ ਮਿਲ ਜਾਂਦੇ ਨੇ ਤੇ ਆ ਕੇ ਕਿਹਦੇ ਬਰਾਬਰ ਹੋ ਜਾਂਦੇ ਨੇ ਕਹੀ ਤੇ ਦਾਤੀ ਦੇ ਭਾਵ ਉਹ ਇੱਕੋ ਹੋ ਜਾਂਦੇ ਨੇ ਤੇ ਇਹਨਾਂ ਦਾ ਭਾਵ ਅਰਥ ਇਹ ਹੋਇਆ ਵੀ ਚਾਹੇ ਬੰਦਾ ਰਾਜਾ ਤੇ ਚਾਹੇ ਗਰੀਬ ਆ ਇੱਕ ਨਾ ਇੱਕ ਦਿਨ ਦੋਨਾਂ ਨੇ ਮਰਨਾ ਮਰ ਕੇ ਉਹਨਾਂ ਨੇ ਮਿੱਟੀ 'ਚ ਮਿਲ ਜਾਣਾ ਤੇ ਉਸ ਤੋਂ ਬਾਅਦ ਬਰਾਬਰ ਹੋ ਜਾਣਗੇ ਫਿਰ ਮਿੱਟੀ 'ਚ ਮਿਲ ਕੇ ਜਦੋਂ ਉਹ ਮਿੱਟੀ ਬਣ ਜਾਂਦੇ ਆ ਉਸ ਤੋਂ ਬਾਅਦ ਇਹ ਨਹੀਂ ਪਤਾ ਲੱਗਦਾ ਵੀ ਇਹ ਰਾਜਾ ਸੀ ਜਾਂ ਇਹ ਗਰੀਬ ਸੀ ਸਮ ਮੈਨ ਵਿਦ ਸਵਾਰਡਸ ਮੇ ਰੀਪ ਦਾ ਫੀਲਡ ਕਹਿੰਦੇ ਕੁਝ ਆਦਮੀ ਆਪਣੀਆਂ ਤਲਵਾਰਾਂ ਨਾਲ ਜੰਗ ਦੇ ਮੈਦਾਨ ਜਿੱਤ ਸਕਦੇ ਨੇ ਜਿੱਤਾਂ ਪ੍ਰਾਪਤ ਕਰ ਸਕਦੇ ਨੇ ਐਂਡ ਪਲਾਂਟ ਫਰੈਸ਼ ਲੋਰਲਸ ਵੇਅਰ ਦੇ ਕਿਲ ਅਤੇ ਕਹਿੰਦੇ ਜਿੱਥੇ ਜਿੱਥੇ ਵੀ ਉਹ ਜੰਗ ਜਿੱਤਦੇ ਨੇ ਕਤਲ ਕਰਦੇ ਨੇ ਉੱਥੇ ਉੱਥੇ ਉਹ ਆਪਣੀ ਛਾਪ ਛੱਡ ਜਾਂਦੇ ਨੇ ਬਟ ਦੇ ਆਰ ਸਟਰੋਂਗ ਨਰਵਸ ਐਟ ਲਾਸਟ ਮਸਟ ਯੀਲਡ ਪਰ ਕਹਿੰਦੇ ਅਖੀਰ 'ਤੇ ਜਿਹੜੀਆਂ ਉਹਨਾਂ ਦੀਆਂ ਤਾਕਤਵਰ ਨਾੜਾਂ ਨੇ ਜਿਹੜਾ ਉਹਨਾਂ ਦਾ ਤਾਕਤਵਰ ਸਰੀਰ ਹੈ ਉਹਨੂੰ ਵੀ ਝੁਕਣਾ ਹੀ ਪੈਂਦਾ ਦੇ ਟੇਮ ਬਟ ਵਨ ਐਨਦਰ ਸਟਿਲ ਟੇਮ ਮਤਲਬ ਹੁੰਦਾ ਕਾਬੂ ਕਰਨਾ ਕਬਜ਼ਾ ਕਰਨਾ ਪਰ ਕਹਿੰਦੇ ਫਿਰ ਵੀ ਉਹ ਇੱਕ ਦੂਜੇ ਨੂੰ ਕਾਬੂ ਕਰਨ 'ਚ ਇੱਕ ਦੂਜੇ 'ਤੇ ਕਬਜ਼ਾ ਕਰਨ 'ਚ ਲੱਗੇ ਪਏ ਨੇ ਉਹ ਕਹਿੰਦਾ ਮੈਂ ਉਹ 'ਤੇ ਕਬਜ਼ਾ ਕਰ ਲਾਂ ਉਹ ਕਹਿੰਦਾ ਮੈਂ ਉਹ 'ਤੇ ਕਬਜ਼ਾ ਕਰ ਲਾਂ ਅਰਲੀ ਔਰ ਲੇਟ ਦੇ ਸਟੂਪ ਟੂ ਫੇਟ ਸਟੂਪ ਮਤਲਬ ਵੀ ਹੁੰਦਾ ਝੁਕਣਾ ਗੋਡੇ ਟੇਕ ਦੇਣਾ ਕਹਿੰਦੇ ਚਾਹੇ ਪਹਿਲਾਂ ਚਾਹੇ ਬਾਅਦ 'ਚ ਉਹਨਾਂ ਨੂੰ ਇੱਕ ਨਾ ਇੱਕ ਦਿਨ ਹੋਣੀ ਅੱਗੇ ਝੁਕਣਾ ਹੀ ਪੈਂਦਾ ਹੋਣੀ ਅੱਗੇ ਗੋਡੇ ਟੇਕਣੇ ਹੀ ਪੈਂਦੇ ਆ ਐਂਡ ਮਸਟ ਗਿਵ ਅਪ ਦੇਅਰ ਮਰਮਰਿੰਗ ਬ੍ਰੈਥ ਅਤੇ ਕਹਿੰਦੇ ਅਖੀਰ 'ਤੇ ਉਹਨਾਂ ਨੂੰ ਆਪਣਾ ਜਿਹੜਾ ਹੌਲੀ ਹੌਲੀ ਰੁਕ ਰੁਕ ਕੇ ਆਉਂਦਾ ਸਾਹ ਹੈ ਉਹ ਛੱਡਣਾ ਹੀ ਪੈਂਦਾ ਵੈਨ ਦੇ ਪੇਲ ਕੈਪਟਿਵਸ ਕਰੀਪ ਟੂ ਡੈਥ ਪੇਲ ਮਤਲਬ ਹੁੰਦਾ ਬੱਗਾ ਹੋਣਾ ਪੀਲਾ ਪੈ ਜਾਣਾ ਕੈਪਟਿਵਸ ਮਤਲਬ ਹੁੰਦਾ ਕੈਦੀ ਕਰੀਪ ਮਤਲਬ ਹੁੰਦਾ ਘਿਸਰਨਾ ਘਿਸਰ ਘਿਸਰ ਕੇ ਜਾਣਾ ਹੁਣ ਇਹਨਾਂ ਸਤਰਾਂ 'ਚ ਵੀ ਕਵੀ ਕਹਿੰਦਾ ਵੀ ਇੱਕ ਨਾ ਇੱਕ ਦਿਨ ਉਹਨਾਂ ਨੂੰ ਆਪਣਾ ਸਾਹ ਛੱਡਣਾ ਹੀ ਪੈਂਦਾ ਅਤੇ ਉਹ ਬੱਗੇ ਹੋ ਜਾਂਦੇ ਨੇ ਅਤੇ ਕੈਦੀਆਂ ਵਾਂਗੂ ਉਹਨਾਂ ਨੂੰ ਮੌਤ ਤੱਕ ਘਿਸਰ ਘਿਸਰ ਕੇ ਜਾਣਾ ਹੀ ਪੈਂਦਾ ਚਾਹੇ ਉਹ ਕੁਛ ਵੀ ਕਰ ਲੈਣ ਉਹਨਾਂ ਨੂੰ ਮੌਤ ਅੱਗੇ ਝੁਕਣਾ ਹੀ ਪੈਂਦਾ ਦ ਗਾਰਲੈਂਡਸ ਵਿਦਰ ਔਨ ਯੂਅਰ ਬਰੋ ਫਿਰ ਕਹਿੰਦੇ ਜਿਹੜੇ ਤੁਹਾਡੇ ਮੱਥੇ 'ਤੇ ਜਿੱਤਾਂ ਦੇ ਨਿਸ਼ਾਨ ਸੀਗੇ ਜਿੱਤਾਂ ਦੇ ਹਾਰ ਸੀਗੇ ਉਹ ਮੁਰਝਾ ਜਾਣਗੇ ਦੈਨ ਬੋਸਟ ਨੋ ਮੋਰ ਯੂਅਰ ਮਾਈਟੀ ਡੀਡਸ ਬੋਸਟ ਮਤਲਬ ਹੁੰਦਾ ਸ਼ੇਖੀ ਮਾਰਨੀ ਪਾਡੀ ਮਾਰਨੀ ਫਿਰ ਕਹਿੰਦੇ ਉਸ ਤੋਂ ਬਾਅਦ ਤੁਸੀਂ ਆਪਣੇ ਮਹਾਨ ਕੀਤੇ ਕੰਮਾਂ ਦੀ ਆਪਣੇ ਵੱਡੇ ਵੱਡੇ ਕੀਤੇ ਕੰਮਾਂ ਦੀ ਕੋਈ ਸ਼ੇਖੀ ਨਹੀਂ ਮਾਰ ਸਕੋਗੇ ਕੋਈ ਪਾਡੀ ਨਹੀਂ ਮਾਰ ਸਕੋਗੇ ਅਪੋਨ ਡੈਥ ਪਰਪਲ ਅਲਟਰ ਨਾਓ ਸੀ ਵੇਅਰ ਦਾ ਵਿਕਟਰ ਵਿਕਟਿਮ ਬਲੀਡ ਹੁਣ ਤੁਸੀਂ ਕਹਿੰਦੇ ਜਿਹੜੀ ਮੌਤ ਹੈ ਉਹਦਾ ਜਿਹੜਾ ਜਾਮਣੀ ਅਲਟਰ ਮਤਲਬ ਹੁੰਦਾ ਇੱਕ ਉਹ ਸਥਾਨ ਹੁੰਦਾ ਜਿੱਥੇ ਪੂਜਾ ਕੀਤੀ ਜਾਂਦੀ ਹੈ ਜਾਂ ਜਿੱਥੇ ਬਲੀ ਚੜ੍ਹਾਈ ਜਾਂਦੀ ਆ ਕਹਿੰਦੇ ਹੁਣ ਤੁਸੀਂ ਜਿਹੜਾ ਮੌਤ ਦਾ ਇਹ ਜਾਮਣੀ ਅਲਟਰ ਆ ਉੱਥੇ ਕਹਿੰਦੇ ਆ ਕੇ ਦੇਖ ਸਕਦੇ ਹੋ ਵੀ ਜਿਹੜਾ ਵਿਕਟਰ ਵਿਕਟਰ ਮਤਲਬ ਹੁੰਦਾ ਜੇਤੂ ਵਿਕਟਿਮ ਮਤਲਬ ਹੁੰਦਾ ਪੀੜਿਤ ਜਾਂ ਜਿਹੜਾ ਹਾਰ ਗਿਆ ਕਹਿੰਦੇ ਉੱਥੇ ਦੋਨਾਂ ਦਾ ਹੀ ਖੂਨ ਵਹਿ ਰਿਹਾ ਜਿਹੜੀ ਮੌਤ ਆ ਉਹਨੇ ਦੋਨਾਂ ਦੀ ਹੀ ਬਲੀ ਲਈ ਆ ਮੌਤ ਤੋਂ ਨਾ ਜੇਤੂ ਬਚਿਆ ਨਾ ਜਿਹੜਾ ਉਹ ਹਾਰਿਆ ਸੀ ਉਹ ਬਚਿਆ ਉੱਥੇ ਜੇਤੂ ਦਾ ਵੀ ਖੂਨ ਵਹਿ ਰਿਹਾ ਅਤੇ ਉੱਥੇ ਜਿਹੜਾ ਹਾਰਿਆ ਸੀ ਉਹਦਾ ਵੀ ਖੂਨ ਵਹਿ ਰਿਹਾ ਹੁਣ ਇੱਥੇ ਕਵੀ ਨੇ ਪਰਪਲ ਅਲਟਰ ਦੀ ਗੱਲ ਕਿਉਂ ਕਰੀ ਆ ਕਿਉਂਕਿ ਸਾਨੂੰ ਪਤਾ ਵੀ ਪਰਪਲ ਦਾ ਮਤਲਬ ਹੁੰਦਾ ਜਾਮਣੀ ਰੰਗ ਹੁਣ ਇਹ ਕਿਉਂ ਕਿਹਾ ਵੀ ਜਿਹੜੀ ਉਹ ਮੌਤ ਦੀ ਜਗ੍ਹਾ ਉਹ ਜਾਮਣੀ ਹੈ ਕਿਉਂਕਿ ਪੁਰਾਣੇ ਸਮੇਂ 'ਚ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ ਉਦੋਂ ਸਾਰੇ ਲੋਕ ਜਾਮਣੀ ਕੱਪੜੇ ਪਾਉਂਦੇ ਸੀ ਅਤੇ ਇੱਕ ਆਪਾਂ ਨੂੰ ਹੋਰ ਵੀ ਸਾਇੰਟੀਫਿਕ ਗੱਲ ਪਤਾ ਵੀ ਜਦੋਂ ਸਾਡਾ ਖੂਨ ਜੰਮ ਜਾਂਦਾ ਤਾਂ ਉਹਦਾ ਵੀ ਰੰਗ ਜਾਮਣੀ ਹੋ ਜਾਂਦਾ ਇਸ ਲਈ ਕਵੀ ਨੇ ਕਿਹਾ ਵੀ ਜਿਹੜੀ ਉਹ ਮੌਤ ਦਾ ਘਰ ਹੈ ਜਿਹੜੀ ਉਹ ਮੌਤ ਦੀ ਜਗ੍ਹਾ ਉਹ ਜਾਮਣੀ ਹੈ ਅਤੇ ਉੱਥੇ ਹਰ ਬੰਦਾ ਚਾਹੇ ਉਹ ਰਾਜਾ ਗਾ ਚਾਹੇ ਭਿਖਾਰੀ ਹੈ ਚਾਹੇ ਅਮੀਰ ਹੈ ਚਾਹੇ ਉਹ ਗਰੀਬ ਹੈ
ਉਹਨਾਂ ਸਾਰਿਆਂ ਨੂੰ ਉੱਥੇ ਆਉਣਾ ਹੀ ਪੈਂਦਾ, ਭਾਵ ਉਹਨਾਂ ਸਾਰਿਆਂ ਨੂੰ ਮਰਨਾ ਹੀ ਪੈਂਦਾ। ਮੌਤ ਕਿਸੇ ਨਾਲ ਵੀ ਪੱਖਪਾਤ ਨਹੀਂ ਕਰਦੀ। ਤੁਸੀਂ ਚਾਹੇ ਸਮਾਜ ਵਿੱਚ ਕਿਹੋ ਜਿਹੇ ਵੀ ਹੋ, ਪਰ ਤੁਹਾਨੂੰ ਹੋਣੀ ਅੱਗੇ ਝੁਕਣਾ ਪਊਗਾ। ਇੱਕ ਨਾ ਇੱਕ ਦਿਨ ਤੁਹਾਨੂੰ ਮਰਨਾ ਜ਼ਰੂਰ ਪਊਗਾ। ਯੂਅਰ ਹੈਡ ਮਸਟ ਕਮ ਟੂ ਦਾ ਕੋਲਡ ਟੋਂਬ। ਕਹਿੰਦੇ ਤੁਹਾਡੇ ਸਿਰ ਆ ਜਿਹੜੇ, ਉਹਨਾਂ ਨੂੰ ਇੱਕ ਨਾ ਇੱਕ ਦਿਨ ਕਵਰ 'ਚ ਜ਼ਰੂਰ ਜਾਣਾ ਪਊਗਾ, ਭਾਵ ਤੁਹਾਨੂੰ ਇੱਕ ਦਿਨ ਜ਼ਰੂਰ ਮਰਨਾ ਪਊਗਾ। ਓਨਲੀ ਦਾ ਐਕਸ਼ਨਸ ਆਫ ਦਾ ਜਸਟ, ਜਸਟ ਮਤਲਬ ਹੁੰਦਾ ਨਿਆਂ ਜਾਂ ਚੰਗੇ ਕੰਮ। ਕਹਿੰਦੇ ਸਿਰਫ ਜਿਹੜੇ ਤੁਸੀਂ ਚੰਗੇ ਕੰਮ ਕੀਤੇ ਆ ਜਾਂ ਤੁਸੀਂ ਨਿਆਂ ਪੂਰਵਕ ਕੰਮ ਕੀਤੇ ਆ, ਸਮੈਲ ਸਵੀਟ ਐਂਡ ਬਲੋਸਮ ਇਨ ਦੇਅਰ ਡਸਟ। ਕਹਿੰਦੇ ਜਦੋਂ ਤੁਸੀਂ ਮਿੱਟੀ ਬਣ ਜਾਓਗੇ, ਉਸ ਤੋਂ ਬਾਅਦ ਵੀ ਉਹ ਕੰਮਾਂ ਦੀ ਜਿਹੜੀ ਖੁਸ਼ਬੂ ਆ, ਉਹ ਕੰਮਾਂ ਦੀ ਜਿਹੜੀ ਮਿੱਠੀ ਸੁਗੰਧ ਆ, ਉਹ ਮਿੱਟੀ 'ਚੋਂ ਆਊਗੀ ਅਤੇ ਫੁੱਲਾਂ ਵਾਂਗੂੰ ਖਿੜੂਗੀ। ਭਾਵ ਜਦੋਂ ਮੌਤ ਬੰਦੇ ਨੂੰ ਲੈ ਜਾਂਦੀ ਆ ਅਤੇ ਉਹਨੂੰ ਮਿੱਟੀ 'ਚ ਮਿਲਾ ਦਿੰਦੀ ਆ, ਤਾਂ ਉਸ ਤੋਂ ਬਾਅਦ ਜਿਹੜੇ ਉਹਨੇ ਸਮਾਜ 'ਚ ਚੰਗੇ ਕੰਮ ਕੀਤੇ ਹੁੰਦੇ ਨੇ ਜਾਂ ਨਿਆਂ ਪੂਰਵਕ ਕੰਮ ਕੀਤੇ ਹੁੰਦੇ ਨੇ, ਉਹਨਾਂ ਦੀ ਖੁਸ਼ਬੂ ਹਮੇਸ਼ਾ ਸੰਸਾਰ 'ਚ ਸਮਾਜ 'ਚ ਖਿੜੀ ਰਹਿੰਦੀ ਆ, ਮਹਿਕਦੀ ਰਹਿੰਦੀ ਆ। ਲੋਕ ਬੰਦੇ ਨੂੰ ਨਹੀਂ ਯਾਦ ਕਰਦੇ, ਲੋਕ ਉਹਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਯਾਦ ਕਰਦੇ ਨੇ। ਇਹ ਸੀ ਆਪਣੀ ਸਾਰੀ ਕਵਿਤਾ। ਉਮੀਦ ਹੈ ਕਿ ਤੁਹਾਨੂੰ ਸਾਰੀ ਇਹ ਬੜੀ ਚੰਗੀ ਤਰ੍ਹਾਂ ਸਮਝ ਆ ਗਈ ਹੋਊਗੀ। ਅੱਜ ਦੀ ਵੀਡੀਓ 'ਚ ਆਪਾਂ ਇਹ ਪੂਰੀ ਕਵਿਤਾ ਇੱਕ ਇੱਕ ਲਾਈਨ ਦੀ ਵਿਆਖਿਆ ਕਰਕੇ ਪੜ੍ਹ ਲਈ ਆ। ਅਗਲੀ ਵੀਡੀਓ 'ਚ ਆਪਾਂ ਇਹਦੇ ਪ੍ਰਸ਼ਨ ਉੱਤਰ ਕਰਾਂਗੇ।